हाँ जी वीरो, सारे सत श्री अकाल जी। उम्मीद करता तुसी सब चढ़दी कला च होवो। वीरो सॉरी, मैं पिछले वीक वीडियो अपलोड नहीं कर सकिया। मैं एक्चुअली वेट करता सीगा जी अपने लॉक वाली जॉब की। सो सानू कहिंदे सीगे भी अज आउंदी भलके आउंदी आ, सो करदे करांदे दे कल जी सानू पता लगा आ कि मई 5 तक, एक्चुअली मई 4 तक पूरी कैलिफोर्निया च कंस्ट्रक्शन का जिहड़ा काम है जी बंद हो गया आ। सो देखो मंडे नूं कहिंदे आ, देखो भी चलदा कि नहीं। तो अस मैं तो मेरे फ्रेंड ने जी असी ओवरनाइट चैलेंज करनी आ मार्श रोड ते। सो हॉन्टेड आ जी, उहदी स्टोरी तुहानू मैं थोड़ी जी दस दिंदा आ, ते तुहानू हुण डे टाइम उत्थे मैं तुहानू दिखा दिंदा आ भी किद्दां दा हैगा आ एरिया। यू नो एकदम पहाड़ी ते जाके आ जी। सो उत्थे जिद्दां बॉयफ्रेंड अपनी जिद्दां गर्लफ्रेंड नूं लै गया सी, ते उत्थे उहदा मर्डर करता सी। ते उहनू जिद्दां उहदे निक्के निक्के पीस करते सी, ते उहनू ब्रिज दे थले उहनू उहदी बॉडी जिहड़ी आ उत्थे लुकोती सीगी। सो उहदी जिहड़ी आत्मा आ जी उह भटकदी आ। काफ़ी लोगों ना जदा इंसीडेंट होया, मैना भी जदा मैनू भी दिखी सी वह। सो हुण मैं तुहानू डे टाइम वह दिखा दिना आ व्यू उहदा। ते फ्राइडे नाइट कल नू रात नू जां सैटरडे नाइट असी रात नू ओवरनाइट चैलेंज करूँगे। सो उहदी भी वीडियो बनावांगे जी। हाँ जी वीरो, पहुँच गए सीगे जी मार्श रोड। सो इस टाइम जिथे असी खड़े हैं जी जेड़े ब्रिज ते, वो ब्रिज तुहानू दिखाने आ जिहदे थले उन्हें उन्हूं मार के उहदे टुकड़े निक्के निक्के करके सट्टते सी जी। आ जी वो ब्रिज। सो इहदे थले उन्हें उहदी बॉडी सट्टती सी। I'm gonna try to go down there. So रात नूं इत्थे आउणा आ जी, ओवरनाइट चैलेंज करांगे। सो कई लोकां दे सुण च आया कि जिहड़ी अपने इलैक्ट्रॉनिक आ, कोई भी इलैक्ट्रॉनिक दी हैगी आ चीज़, ओह बंद हो जांदी आ। Should have the okay. So as time we know us exactly utthe khade ha jithe ohdi body nu ohne lukota si.
बहुत हॉन्टेड जगह है जी ये। Do you see her name written somewhere? It says 666, it's a haunted Kayla. It says haunted? It says Kayla. Yeah, okay. So, ette movie bhi bani hai River's Edge karke. Look, there's a beer bottle there. So, ਰਾਤ ਨੂੰ ਆਵਾਂਗੇ ਵੀਰੋ ਇੱਥੇ ਤਾਂ ਨਹੀਂ ਆਉਂਦੇ ਇੱਥੇ ਲਾਗੇ ਛਾਗੇ ਰਵਾਂਗੇ ਪਰ I don't think I would want to come down here at night time. ਆ ਲੈ ਗਿਆ ਜੀ ਵੀ ਕੋਈ ਖੜਿਆ ਆ ਆਈ ਥਿੰਕ ਕਾਰ ਖੜੀ ਕਿਸੇ ਦੀ ਦਿਸ ਇਜ਼ ਨਾਟ ਅ ਪ੍ਰਾਈਵੇਟ ਪ੍ਰੋਪਰਟੀ ਰਾਈਟ ਵੀ ਕੈਨ ਬੀ ਹੇਅਰ ਦੇਰ ਇਜ਼ ਨੋ ਸਾਈਨ ਆਫ ਪ੍ਰਾਈਵੇਟ ਪ੍ਰੋਪਰਟੀ ਕਮ ਔਨ ਲੈਟਸ ਗੈਟ ਬੈਕ ਅਪ ਦੇਅਰ ਸੋ ਕੁੜੀ ਦਾ ਨਾਮ ਸੀਗਾ ਜੀ ਮਾਰਸੀ I think this is where we were parked. So mena happen idda hoya si ga main kam ton jidda hana mainu jawab deta si gas station te odon kam karda si te mera friend te ohdi girlfriend aaye sige mainu cheer up karn te assi khaan peen nu leya ji sharab vagera te leke ji itthe aa gaya marsh road ਇੰਨੇ ਕਿ ਜਿੱਦਾਂ ਕਾਫੀ ਟੱਲੀ ਹੋ ਗਏ ਸੀਗੇ ਅਤੇ ਮਿੱਠੀ ਮਿੱਠੀ ਜਿਹੀ ਮਿਊਜ਼ਿਕ ਚੱਲਦੀ ਸੀਗੀ ਸਾਨੂੰ ਚੀਕ ਸੁਣੀ ਬਹੁਤ ਉੱਚੀ ਸੋ ਮੈਂ ਆਪਣੇ ਫਰੈਂਡ ਨੂੰ ਕਿਹਾ ਵੀ ਚੱਲ ਇੱਥੋਂ ਨਿਕਲ ਹੈ ਨਾ ਅਸੀਂ ਜੀ ਉਹਨੇ ਗੱਡੀ ਮੋੜੀ ਯੂਟਰਨ ਮਾਰੀ ਅਤੇ ਮੈਂ ਕਿਹਾ ਇੱਧਰੋਂ ਤਾਂ ਜਿੱਦਾਂ ਚੀਕ ਦੀ ਆਵਾਜ਼ ਸੁਣੀ ਆ ਵੀ ਤੂੰ ਆਪੋਜ਼ਿਟ ਚੱਲ ਕਹਿੰਦਾ ਪਰ ਆਪਾਂ ਜਾਣਾ ਇੱਧਰ ਨੂੰ ਹੀ ਆ ਸੋ ਅਸੀਂ ਜਦੋਂ ਗਏ ਮੈਂ ਝੂਠ ਨਹੀਂ ਬੋਲਦਾ ਸੱਚੀ ਕਹਿੰਦਾ ਕੰਢੇ ਦੇ ਉੱਤੇ ਵਾਈਟ ਡਰੈਸ ਪਾਈ ਕੁੜੀ ਨੇ ਖੜੀ ਮੈਨੂੰ ਆਪ ਦਿਖੀ ਅਤੇ ਜਦੋਂ ਅਸੀਂ ਥੱਲੇ ਪਹੁੰਚ ਗਏ ਸੀ ਹੈ ਨਾ ਸਿਟੀ 'ਚ ਪਹੁੰਚ ਗਏ ਸੀ ਮੈਂ ਤਾਂ ਮੇਰਾ ਫਰੈਂਡ ਟੋਟਲੀ ਸੋਬਰ ਹੋ ਗਿਆ ਸੀ ਇੰਨਾ ਜ਼ਿਆਦਾ ਡਰ ਗਿਆ ਸੀ ਉਦੋਂ ਬਾਅਦ ਮੈਂ ਕਦੇ ਨਹੀਂ ਆਇਆ ਮੈਂ ਫਿਰ ਲਿਮੋ ਚਲਾਉਂਦਾ ਸੀਗਾ ਅਤੇ ਮੇਰੇ ਕਸਟਮਰ ਸੀਗੇ ਉਹਨਾਂ ਨਾਲ ਇੱਦਾਂ ਹੀ ਉਹ ਡਰੰਕ ਸੀਗੇ ਕਲੱਬ ਤੋਂ ਆਏ ਆਪਣੇ ਆਣ ਕੇ ਮੁੜ ਕੇ ਇੱਦਾਂ ਹੀ ਗੱਲਬਾਤ ਚੱਲਣ ਲੱਗ ਪਈ ਅਤੇ ਮੈਨੂੰ ਕਹਿੰਦੇ ਵੀ ਤੈਨੂੰ ਕੋਈ ਹੌਂਟਡ ਜਗ੍ਹਾ ਦਾ ਪਤਾ ਆ ਮੈਂ ਕਿਹਾ ਵੀ ਹਾਂ ਮੈਨੂੰ ਪਤਾ ਆ ਮਾਰਸ਼ ਰੋਡ ਦਾ ਅਤੇ ਉਹ ਕਹਿੰਦੇ ਸਾਨੂੰ ਲੈ ਕੇ ਚੱਲ ਮੈਂ ਕਿਹਾ ਵੀ ਮੈਂ ਜਾਣਾ ਨਹੀਂ ਚਾਹੁੰਦਾ ਵੀ ਮੇਰਾ ਬੈਡ ਐਕਸਪੀਰੀਅੰਸ ਹੋਇਆ ਆ ਸੋ ਆਈ ਡੋਂਟ ਵਾਂਟ ਟੂ ਗੋ ਉਹ ਜਿਹੜਾ ਮੇਰਾ ਕਲਾਇੰਟ ਸੀਗਾ ਉਹ ਕਹਿੰਦਾ ਵੀ ਸਨੀ ਤੂੰ ਮੈਨੂੰ ਲੈ ਜਾ ਉੱਥੇ ਬਈ ਮੈਂ ਤੈਨੂੰ ਆਈ ਵਿਲ ਟੇਕ ਕੇਅਰ ਆਫ ਯੂ ਹੈ ਨਾ ਆਈ ਵਿਲ ਪੇ ਯੂ ਪ੍ਰੀਟੀ ਗੁੱਡ ਮੈਂ ਕਿਹਾ ਓਕੇ ਫਾਈਨ ਮੈਂ ਉੱਥੇ ਚਲਾ ਗਿਆ ਇੱਥੇ ਅਤੇ ਉਹ ਟੱਲੀ ਸੀਗੇ ਸਾਰੇ ਇੱਥੇ ਆਣ ਕੇ ਆਪਣਾ ਫੰਕਸ਼ਨ ਕੀਤਾ ਅਤੇ ਮੇਰੇ ਕੋਲ ਨੈਟਵਰਕ ਹੈ ਨਹੀਂ ਸੀ ਉਦੋਂ ਕੋਈ ਵੀ ਹੈ ਨਹੀਂ ਆਪਣਾ ਇੱਥੇ ਨੈਟਵਰਕ ਤਾਂ ਟੋਟਲੀ ਬੰਦ ਹੋ ਜਾਂਦਾ ਆ ਮੈਨੂੰ ਇੱਕ ਮੈਸੇਜ ਆਇਆ ਜਿੱਦਾਂ ਆਪਣਾ ਉਸੇ ਟਾਈਮ ਜਦੋਂ ਅਸੀਂ ਜਾਣ ਲੱਗੇ ਸੀਗੇ ਅਤੇ
ਕੋਈ ਮੈਸੇਜ ਨਹੀਂ ਸੀ, ਜਿੱਦਾਂ ਇੱਕ ਮੈਸੇਜ ਛੱਡਦੇ ਨਹੀਂ ਹੁੰਦੇ ਉਹ ਆਪਣਾ ਹੋ ਜਾਂਦਾ ਲਾਈਕ ਬਲੈਂਕ ਮੈਸੇਜ ਆਇਆ। ਅਤੇ ਮੁੜ ਕੇ ਫਿਰ ਮੈਂ ਦੂਜੇ ਦਿਨ ਆਪਣੇ ਕਲਾਇੰਟ ਨੂੰ ਮੈਸੇਜ ਉਹਦਾ ਸਕਰੀਨਸ਼ਾਟ ਖਿੱਚ ਕੇ ਭੇਜਿਆ, ਅਤੇ ਉਹਨਾਂ ਨੇ ਮੁੜ ਕੇ ਉਹ ਨੰਬਰ ਜਿੱਥੋਂ ਆਇਆ ਸੀ ਉਹਨੇ ਸਰਚ ਕੀਤਾ, ਕਹਿੰਦੇ ਬਾਈਬਲ ਦਾ ਨੰਬਰ ਆ, ਬਾਈਬਲ ਇਹ ਨੰਬਰ ਬਾਈਬਲ 'ਚ ਆ, ਸੋ ਇਹ ਮੀਨਸ ਸਮਥਿੰਗ। ਅਤੇ ਇੱਦਾਂ ਉਹਨਾਂ ਨੇ ਦੱਸਿਆ ਸੀ। ਉਦੋਂ ਬਾਅਦ ਯਾ ਦੇ ਫੇਡ ਮੀ ਗਰ ਦੇ ਫੇਡ ਮੀ ਅਬਾਊਟ $500 ਫੋਰ ਕਮਿੰਗ ਹੇਅਰ ਵਿਚ ਵਾਜ਼ ਪ੍ਰੀਟੀ ਵਰਥ ਇਟ। ਪਰ ਉਹਨਾਂ ਨੂੰ ਮੈਂ ਕਹਿਤਾ ਸੀਗਾ, ਮੈਂ ਕਿਹਾ ਪਲੀਜ਼ ਮੁੜ ਕੇ ਨਾ ਮੈਨੂੰ ਕਿਹਾ ਇੱਥੇ ਆਉਣ ਨੂੰ, ਹੈ ਨਾ। ਆਈ ਹੇਟ ਟੂ ਸੇ ਨੋ ਟੂ ਯੂ ਗਾਇਜ਼ ਬਿਕਾਜ਼ ਯੂ ਗਾਇਜ਼ ਆਰ ਮਾਈ ਕਲਾਇੰਟ, ਬਟ ਆਈ ਵੁੱਡ ਨਾਟ ਵਾਂਟ ਟੂ ਕਮ ਹੇਅਰ। ਉਹ ਕਹਿੰਦੇ ਵੀ ਜਿਹੜਾ ਐਕਸਪੀਰੀਅੰਸ ਤੈਨੂੰ ਹੋਇਆ ਵੀ ਮੈਸੇਜ ਆਇਆ, ਹੈ ਨਾ, ਦੇਰ ਇਜ਼ ਨੋ ਵੇ ਵੀ ਉਹ ਤੈਨੂੰ ਇੱਦਾਂ ਟੈਕਸ ਮੈਸੇਜ ਆ ਸਕੇ, ਪਰ ਤੈਨੂੰ ਮੈਸੇਜ ਆਇਆ ਯੂ ਨੋ ਬਈ ਅਸੀਂ ਆਪ ਡਰ ਗਏ ਹਾਂ ਬਈ ਈਵਨ ਵੀ ਡੋਂਟ ਵਾਂਟ ਟੂ ਕਮ ਹੇਅਰ। ਸੋ ਅਸੀਂ ਰਾਤ ਨੂੰ ਇੱਥੇ ਫਿਰ ਆਵਾਂਗੇ ਜੀ, ਓਵਰਨਾਈਟ ਚੈਲੰਜ ਕਰਾਂਗੇ।